हेलो फ्रेंड्स, आगाज़ द रिवाइवल दे अगले पॉडकास्ट विच तुहानूं जी आयां नूं। नवें साल दी आमद ते खास प्रोग्राम तैयार कीता सी, पर उधर फार्मर्स प्रोटेस्ट दीआं काफ़ी अपडेट्स हो रही सी जिन्हां नूं तुहाडे सामने करंटली लैके आना ज़्यादा जरूरी सी। प्रायोरिटीज़ राइट। खैर, नवें साल दीआं वधाइयां। इट्स नैवर टू लेट टू सेंड बेस्ट विशेज। सारी दुनिया लई नवां साल एक चंगी उम्मीद ते रोशन भविख रखण वाला होवे, यही उम्मीद करदी हां। चाहे साल 2020 COVID-19 दे ही पेटे चढ़िया, एंड इट हैज़ बिन अ डेवस्टेटिंग ईयर फॉर ऑल ऑफ अस। 75 million तो वध कोविड केसिस दे नाल 2 million लोग इस पेंडेमिक दे नाल जानू गए, ते कई ट्रिलियन डॉलर्स दे इकनोमिकल डैमेज होए, ते दुनिया विच मिलियनस लोग घरां दे विच कैद होके बैठन लई मजबूर हो गए। बट लेट्स होप फॉर द बैटर फ्यूचर गाइस। कई फ्रेंड्स ने पिछले हफ्ते के पॉडकास्ट तो बाद कॉल्स आई कि मैं अगले हफ्ते का टॉपिक तो वादे के मुताबिक दसिया ही नहीं। जी हाँ, आई एम थ्रोइंग अ न्यू ईयर सरप्राइज। अज पंजाबी गीतकारी ते गायकी बुलंदी ते है, पर एक समा सी जब बहुत थोड़े कलाकार, खास करके फीमेल आर्टिस्ट, इस फील्ड विच सक्सैसफुली सस्टेन कर सकते सी। देर वॉज अ टैबू फॉर फीमेल आर्टिस्ट इन दिस इंडस्ट्री एट दैट टाइम। ते उन्हां दिनां विच एक बड़ी खूबसूरत जी सिंगर ने जलंधर दूरदर्शन ते नवें साल दे प्रोग्राम विच मेरी भुज गई कुर्ती लाल पसीने नाल कुड़े गा के प्रोग्राम दे विच हलचल मचा दित्ती। ए इंडस्ट्री विच एक खूबसूरत आवाज़ ते अदाकारी दे सुमेल दा गोल्डन पीरियड दी शुरुआत दा समां सी। सो मैं सोचा कि क्यों ना साल 2001 नूं खुशामदीद कुछ मेलोडियस मोमेंट्स दे नाल ही करिए। नाम तो तुसी जान ही गए होंगे, ते खुशामदीद करदे आ जोरदार सीटियां दे विचकार नाना दरदन कवलजीत नीरू। नीरू जी, प्रोग्राम विच खुशामदीद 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 ते सोशल डिस्टेंसिंग वालियां एयर हग्स तुहानू। थंडू भी बहुत सारियां हग्स, थैंक यू शिखा। ओ माय गॉड, टाइम देखो कितना चेंज हो गया। लाइक हुन आपां एयर हग्स कर रहे हैं, स्माइल्स नहीं दे सक रहे, मुंह ते मास्क लगे हुंदे आ। और किथे देखो वक्त सीगा कि जब तक तुसी कुट के जफ्फी पा के अगले नु महसूस ना कर लो, है ना। Right. उदों तक सबर नहीं सी आउंदा, हुण कहंदे आ जी पिछे स्टे अवे। या यू आर राइट, हुण तां मास्क लगे हुंदे आ, चेहरे भी नहीं पहचान हुंदे। बिल्कुल। होर तुहाडा की हाल है, क्योंकि अजकल तां आ कोरोना करके सिचुएशन इह जी है कि जब किसी नु मिलिया जांदा ही पुछना पैंदा कि हाल की है जी तुहाडा। ਸਾਡਾ ਹਾਲ ਬਹੁਤ ਵਧੀਆ। ਪਹਿਲਾਂ ਤਾਂ ਮੇਰਾ, ਇਸ ਤੋਂ ਪਹਿਲਾਂ ਕਿ ਤੁਸੀਂ ਮੈਨੂੰ ਜਵਾਬ ਸਵਾਲ ਸ਼ੁਰੂ ਕਰੋ, ਮੇਰਾ ਇੱਕ ਕੁਐਸਚਨ ਆ ਕਿ ਦੀਪ ਸ਼ਿਖਾ ਜਿਹੜੀ ਕਿ ਮੀਡੀਆ 'ਚ ਇੰਨੀ ਐਕਟਿਵ ਸੀ, ਆਈ ਰਿਮੈਂਬਰ ਹਰ ਬੈਕ ਜਦੋਂ ਮੈਂ ਕੈਲਗਰੀ ਹੁੰਦੀ ਸੀ, ਕਿ ਆਲ ਆਫ ਅ ਸਡਨ ਆਪਣੀ ਸ਼ਿਖਾ ਨੂੰ ਕੀ ਹੋ ਗਿਆ, 5 ਸਾਲ ਅਵੇ ਰਹਿ ਕੇ ਨਾਓ ਸ਼ੀ ਇਜ਼ ਯੂ ਆਰ ਡੂਇੰਗ ਪੋਡਕਾਸਟ। ਆਈ ਐਮ ਵੈਰੀ ਹੈਪੀ ਫੋਰ ਯੂ। Actually, first of all, thanks a lot. Really, thank you. ਜਿਵੇਂ ਤੁਸੀਂ ਆ ਗੱਲ ਕੀਤੀ ਹੈ ਕਿ ਬੜੇ ਲੋਕ, ਬਾਕੀ ਜਿਹੜੇ ਵਿਊਰਸ ਜਾਂ ਲਿਸਨਰ ਸੀਗੇ, ਉਹ ਵੀ ਬੜੀ ਦੇਰ ਤੋਂ ਕਹਿ ਰਹੇ ਸੀ, ਪਰ ਮੈਨੂੰ ਲੱਗਦਾ ਮੈਂ ਤੁਹਾਡੇ ਫੁੱਟਸਟੈਪਸ ਨੂੰ ਫੋਲੋ ਕਰ ਰਹੀ ਹਾਂ। ਜਿਵੇਂ ਤੁਸੀਂ ਬੜੀ ਵੱਡੀ ਬ੍ਰੇਕ ਲੱਤੀ ਨਾ, ਜਾਂ ਐਕਚੁਲੀ ਬੜਾ ਨਾ, ਜਿਵੇਂ ਕਹਿੰਦੇ ਕਰੋਨਾ ਕਾ ਸਾਈਡ ਇਫੈਕਟ, ਆਹ ਵੀ ਕਰੋਨਾ ਕਾ ਸਾਈਡ ਇਫੈਕਟ ਹੋਇਆ। ਇੰਸੀਡੈਂਟ ਕਿਵੇਂ ਬਣਿਆ ਕਿ ਸਾਨੂੰ ਸਭ ਨੂੰ ਕਰੋਨਾ ਹੋ ਗਿਆ ਸੀ, ਐਂਡ ਯੈਸ ਯਾ ਸੋ ਕੋਈ ਖਾਸ ਨਹੀਂ ਸੀ ਹੋਇਆ, ਲਾਈਕ ਕੋਈ ਸਿਮਟਮ ਜ਼ਿਆਦਾ ਨਹੀਂ ਸੀ ਹੋਏ, ਬਟ ਸੋ ਆਈ ਵਾਜ਼ ਸੈਲਫ ਆਈਸੋਲੇਟਿਡ ਇਨ ਮਾਈ ਰੂਮ। ਹੁਣ ਬਿਮਾਰ ਤਾਂ ਇੰਨੀ ਹੈ ਨਹੀਂ ਸੀਗੀ, ਸੋ ਆਈ ਵਾਜ਼ ਰੀਡਿੰਗ, ਆਈ ਵਾਜ਼ ਥਿੰਕਿੰਗ ਸਮਥਿੰਗ। ਉਦੋਂ ਮੇਰੇ ਦਿਮਾਗ 'ਚ ਆਇਆ ਕਿ ਆਈ ਹੈਵ ਟੂ ਡੂ ਸਮਥਿੰਗ ਪ੍ਰੋਡਕਟਿਵ। ਮੇਰੇ ਬੇਟੇ ਦਾ ਮਹਿਤਾਬ ਦਾ ਆਲਰੇਡੀ ਪੋਡਕਾਸਟ ਚੱਲ ਹੀ ਰਿਹਾ ਸੀ, ਹੀ ਇਜ਼ ਅ ਯੂਟਿਊਬ ਚੈਨਲ ਟੂ, ਕਾਫੀ ਦੇਰ ਤੋਂ ਮੈਨੂੰ ਕਹਿ ਵੀ ਰਿਹਾ ਸੀ, ਤੇ ਦੈਨ ਹੀ ਸੈਡ ਯਾ, ਤੇ ਦੈਨ ਮੈਂ ਸੋਚਿਆ ਕਿ ਯਾ ਆਈ ਮੀਨ ਵਾਈ ਨਾਟ ਟੂ ਸਟਾਰਟ ਸਮਥਿੰਗ। ਤੇ ਉੱਥੇ ਬੈਠ ਕੇ ਬੈਡ ਤੇ ਹੀ ਪਏ ਪਏ ਉਸ ਇੱਕੋ ਕਮਰੇ ਦੇ ਵਿੱਚ ਸੈਲਫ ਆਈਸੋਲੇਸ਼ਨ ਵੇਲੇ ਆ ਸੋਚ ਲਿਆ, ਐਂਡ ਦੈਨ ਦੇਖਿਆ ਜਿਹੜੀ ਸੈਲਫ ਆਈਸੋਲੇਸ਼ਨ ਆ ਇਹਦੇ ਵੀ ਕਿੰਨੇ ਫਾਇਦੇ ਆ। ਯਾ ਯਾ ਦੈਟਸ ਵਾਈ ਆਮ ਸੇਇੰਗ ਡਿਸਕਵਰ ਯੂਰਸੈਲਫ। I think, you know, this is what, upon, beside this thing, ki corona ne zindagiyan nu apan nu kamriyan ch band karta, gharan ch qaid karta, mainu lagda hai ki jivein hun tusi kiya na ki we people started finding themselves, I think aa ek cheez hoyi hai।
एंड देयर इज अनदर थिंग विद मी, मैं बहुता जिदा आउटडोर परसन हैगी हाँ, बट नॉट दैट मच. बट ड्यूरिंग दीज डेज यू वुडंट बिलीव इट के असी फ्रेंड्स का ग्रुप बना के विल गो फॉर नॉट टूगैदर, पर एंड ऑफ द डे विल शेयर स्टैप्स विद ईच अदर कि थोड़े अज किन्ने स्टैप्स हुए थोड़े की यू नो. सो तुसी टाइम स्पेंड करना, देर आर सो मैनी पॉजिटिव वेज टू या एब्सोल्युटली. असी भी जिवें हुण वैसे तो कैलगरी एंड वैनकूवर वैसे तो लॉकडाउन या क्वारंटीन जिहड़ी सिचुएशन चल रही सी ठीक ही सीगे, बट जदों 26 जून नूं सारा कुछ ओपन होया, सिंस दैन वी आर गोइंग फॉर अवर हाइक्स. सो इवन हुण विंटर हाइक्स भी चल रही हैं, ते वी आर हाइकिंग एवरी वीक, एवरी सैटरडे इज अवर हाइक. जब आपां अज दी इंटरव्यू प्लान कर रहे सी, मैं तुहानूं कहा सी ना कि एक्सेप्ट सैटरडे, यू नो एवरी डे इज गुड, या सैटरडे वी आर हाइकिंग. सो ओह वीक देखो, ओह तुसी नेचर दे नाल हुंदे, फोन कॉल नहीं हुंदे. सो इट्स आई थिंक नो डाउट, मैं नहीं कहूंगी कि थिंग्स वर ओके, थिंग्स वर बैड, लाइक इकोनमी हर्ट हुई है, बट ऑन द अदर हैंड वी नीडेड दैट टाइम टू नो आर सेल्फ. ओ शायद हाँ एग्जैक्टली, एक जड़ी दौड़ लगी हुई सी ना, यू नो वो स्लो डाउन हो गई. राइट, यू नो एवरी वीकेंड एवरी इवनिंग यू गेट रेडी, गो टू द पार्टी, सारे दे घरे जाना, आ करना, आह पार्टी है, बर्थडे है, यू नो रब ने सारा कुछ स्लो डाउन करता कि बंदे हो खड़ जाओ, थोड़े जे हौली हो जाओ, यू नो थोड़ा जा तुसी देखो कि जिंदगी की है, इंजॉय योर सेल्फ. सिर्फ यही जिंदगी नहीं रहेगी कि तैयार होके, यू नो स्पेंड सम टाइम विद योर सेल्फ. ते मैं हुण देख रही सी कि मेरी वैसे तो मैं रीडिंग बहुत करती हूँ, पर रीडिंग भी मेरी थोड़ी जी घट गई सी, पर आर ड्यूरिंग दैट टाइम आई रेड सो मैनी बुक्स, ऑडियो बुक्स इनिया कीतियां, बिकॉज वी हैड लॉट्स ऑफ टाइम, लॉट्स ऑफ टाइम. ग्लोबलाइजेशन ने वर्ल्ड नू एक प्लेटफॉर्म ते लिया के खड़ा करता. आई थिंक कोरोना इज द वन थिंग कि जिन्हें दुनिया नू एक लेवल ते खड़ा करता, तुसी चाहे कैनेडा च हो, चाहे तुसी बठिंडे बैठे हो, चाहे तुसी ऑस्ट्रेलिया बैठे, या एवरीबडी हैज यू नो वन सिचुएशन एंड वी ऑल वर डीलिंग विद दैट. Yes, yeah. It hard times, definitely, no doubt about it. But the thing is ke insaan ohi hai jehda bure time cho vi ik changa time enjoy karke us time nu kadde de. वैसे मेरे पर्सनल एक्सपीरियंस रहा कि क्योंकि साल 2020 सारा ही अपना सब दा इको तरीके नाल ही निकलिया. मैं पर्सनली बोर नहीं किसी भी टाइम च हुई. हाउ अबाउट यू? ਮੈਨੂੰ ਟੂ ਬੀ ਵੈਰੀ ਓਨੈਸਟ ਵਿਦ ਯੂ, ਆਈ ਲਵ ਮਾਈ ਓਨ ਕੰਪਨੀ. ਯਾ ਸੇਮ ਹੇਅਰ. ਮੈਨੂੰ ਮੈਂ ਇਟਸ ਮੈਂ ਯੂ ਨੋ ਲਾਈਕ ਮਾਈ ਹਸਬੈਂਡ ਸੁਡ ਬੀ, ਹੀ ਇਜ਼ ਡਿਫਰੈਂਟ, ਹੀ ਨੀਡ ਪੀਪਲ ਅਰਾਊਂਡ ਹਿਮ. ਰਾਈਟ. ਪਰ ਮੇਰਾ ਹੁੰਦਾ ਕਿ ਆਈ ਲਵ ਮਾਈ ਓਨ ਕੰਪਨੀ, ਆਈ ਜਸਟ ਲਿਸਨ ਟੂ ਦ ਮਿਊਜ਼ਿਕ, ਗੋ ਆਊਟ ਫਾਰ ਵਾਕਸ, ਪਲੇ ਵਿਦ ਮਾਈ ਡੋਗ ਐਂਡ ਔਰ ਵਾਚ ਟੀਵੀ ਔਰ ਐਨੀਥਿੰਗ ਆਈ ਡੂ, ਆਈ ਨੈਵਰ ਗੈਟ ਬੋਰਡ. Never ever. Mainu kehnde hunde kehnde tu kivein kar lenni hai. Yeah. Like that's how I am. Yeah. And secondly, I don't plan anything. Yeah. Te hunda na ke je tusi aa plan karo, I just take life as it Yeah. day by day. ਤੁਸੀਂ ਦੇਖੋ 26 ਸਾਲ ਪਹਿਲਾਂ ਤੁਸੀਂ ਨਿਊ ਈਅਰ ਈਵ ਤੇ ਤੁਹਾਡੀ ਐਂਟਰੀ ਹੋਈ ਸੀ ਜਲੰਧਰ ਦੂਰਦਰਸ਼ਨ, ਤੇ ਅੱਜ ਤੁਸੀਂ ਦੇਖੋ ਆਪਾਂ ਨਿਊ ਈਅਰ ਈਵ ਤੇ ਤੁਸੀਂ ਆਪਣੇ ਫੈਨਸ ਨੂੰ ਇਸ ਪਲੇਟਫਾਰਮ ਤੇ ਮਿਲੋਗੇ, ਸੋਚਿਆ ਸੀ ਕਦੇ? ਮੈਂ ਕਿਹਾ ਸਵਾਲ ਹੀ ਨਹੀਂ ਪੈਦਾ ਹੁੰਦਾ. ਟੈਕਨੋਲੋਜੀ ਟੈਕਨੋਲੋਜੀ ਕਹਿੰਦੇ ਸੀ ਕਿ ਜੀ ਫੋਨ ਚ ਤੁਹਾਡੀ ਫੋਟੋ ਆਇਆ ਕਰੂਗੀ ਜਦੋਂ ਤੁਸੀਂ ਕਿਸੇ ਨਾਲ, ਇਹ ਕਿੱਦਾਂ ਹੋ ਸਕਦਾ ਹੈ ਨਾ? ਲੁੱਕ ਐਟ ਦਿਸ, ਯਾ ਲੁੱਕ ਐਟ ਦੈਟ ਟੈਕਨੋਲੋਜੀ, ਇਟਸ ਅਮੇਜ਼ਿੰਗ. ਤੇ ਤੁਸੀਂ ਐਂ ਕਰੋ, ਉਹ ਵਾਲਾ ਟਾਈਮ ਤੇ ਅੱਜ ਦੇ ਟਾਈਮ ਦੇ ਵਿੱਚ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ, ਪਰ ਤੁਸੀਂ ਲੈਟਸ ਰਿਵਾਈਵ ਦੈਟ ਟਾਈਮ, ਆਪਾਂ ਟਾਈਮ ਕੈਪਸੂਲ 'ਚ ਚੱਲਦੇ ਹਾਂ, ਤੇ ਤੁਸੀਂ ਅੱਜ ਸਾਡੇ ਨਾਲ ਉਹ ਵਾਲਾ ਗਾਣਾ ਸ਼ੇਅਰ ਕਰੋ ਜਿਹੜਾ ਤੁਸੀਂ ਨਿਊ ਈਅਰ ਈਵ ਤੇ ਜਲੰਧਰ ਦੂਰਦਰਸ਼ਨ ਤੇ ਆਪਣੇ ਫੈਨਸ ਦੇ ਲਈ ਕੀਤਾ ਸੀ. ਯੈਸ, 94 'ਚ ਆਈ ਸਟਿਲ ਰਿਮੈਂਬਰ ਦ ਡੇਜ਼, ਐਂਡ ਜਦੋਂ ਉਹ ਰਿਕਾਰਡ ਕੀਤਾ ਸੀ, ਇਨੀਸ਼ਲੀ ਆਈ ਵਾਜ਼ਨਟ ਵੈਰੀ ਕੰਫਰਟੇਬਲ ਵਿਦ ਦੈਟ ਸੌਂਗ,
ਕਿਉਂਕਿ ਮੈਨੂੰ ਲੱਗਦਾ ਸੀ ਇਹ ਕੋਈ ਖਾਸ ਵਰਡਸ ਨਹੀਂ ਹੈ, ਪਰ ਹਰਜੀਤ ਭਾਜੀ, ਹੈਟਸ ਆਫ ਟੂ ਹਿਮ, ਥੈਂਕ ਯੂ ਟੂ ਹਿਮ, ਉਹਨਾਂ ਦੀ ਵਾਈਫ ਦਾ ਲਿਖਿਆ ਹੋਇਆ ਗੀਤ ਸੀ ਇਹ ਗੀਤਾ, ਐਂਡ ਹੀ ਗੋਜ਼, ਨੀਰੂ ਸਪੈਸ਼ਲੀ ਤੈਨੂੰ ਮੁੱਖ ਰੱਖ ਕੇ ਉਹਨਾਂ ਨੇ ਇਹ ਗੀਤ ਲਿਖਿਆ, ਸੋ ਤੈਨੂੰ ਇਹ ਗਾਉਣਾ ਪੈਣਾ। ਆਈ ਸੈਡ ਓਕੇ, ਤੁਹਾਡਾ ਹੁਕਮ, ਜੋ ਹੁਕਮ ਮੱਥੇ ਸਿਰ ਮੱਥੇ। ਸੋ ਉਹਦੇ ਆਪਾਂ ਬੋਲ ਸਾਂਝੇ ਕਰਦੇ ਹਾਂ। ਹਾਂਜੀ, ਰੂੜਾ ਮੰਡੀ ਜਾਵੇ, ਡੰਡੀਓ ਡੰਡੀ ਜਾਵੇ, ਰੂੜਾ ਮੰਡੀ ਜਾਵੇ, ਡੰਡੀਓ ਡੰਡੀ ਜਾਵੇ, ਚਾਰ ਚ ਫੇਰੇ ਜਾਵੇ, ਆਵੇ ਅੱਧੀ ਰਾਤੀ, ਲੁਕ ਲੁਕ ਮਾਰੇ ਚਾਤੀ, ਨੀ ਅੜੀਓ ਝੂਠੀਆਂ, ਤੋਮਤਾ ਨਾ ਲਾਇਓ ਰੂੜੇ ਨੂੰ, ਨਾ ਲਾਇਓ ਰੂੜੇ ਨੂੰ, ਨਾ ਰੂੜਾ ਰੂੜਾ ਮੰਡੀ ਜਾਵੇ, ਡੰਡੀਓ ਡੰਡੀ ਜਾਵੇ, ਰੂੜਾ ਮੰਡੀ ਜਾਵੇ। ਬਿਊਟੀਫੁਲ, ਮਜ਼ਾ ਆ ਗਿਆ ਮੈਨੂੰ। ਮੈਨੂੰ ਲੱਗ ਰਿਹਾ ਕਿ ਮੈਂ ਜਲੰਧਰ ਦੂਰਦਰਸ਼ਨ ਤੇ ਬੈਠੀ ਉਹ ਵਾਲਾ ਗਾਣਾ ਇੰਜੋਏ ਕਰ ਰਹੀ ਹਾਂ। ਐਕਚੁਅਲੀ ਦੈਟ ਸੌਂਗ ਵਾਜ ਰੀਅਲੀ ਬਿਗ ਹਿੱਟ, ਰਾਈਟ? ਕਿਉਂਕਿ ਉਹਨਾਂ ਦਿਨਾਂ ਚ ਹੀ ਸ਼ਿਖਾ, ਆਈ ਵਾਜ ਇਨ ਇੰਡੀਆ, ਆਈ ਵਾਜ ਹੇਅਰ ਕੈਨੇਡਾ ਚ, ਤੇ ਇੰਡੀਆ ਜਾਣਾ, ਰਿਕਾਰਡ ਕਰਕੇ ਆ ਜਾਣਾ, ਕੁਛ ਨੀ ਸੀ ਪਤਾ ਹੁੰਦਾ ਕਿ ਹਿੱਟ ਤੇ ਫਲੋਪ ਦਾ ਵੀ ਨੀ ਸੀ ਪਤਾ ਉਹਨਾਂ ਦਿਨਾਂ ਚ, ਹਿੱਟ ਕੀ ਹੁੰਦਾ, ਫਲੋਪ ਕੀ ਹੁੰਦਾ। ਐਂਡ ਮੇਰੀ ਸਿਸਟਰ ਨੇ ਮੈਨੂੰ ਦੱਸਿਆ ਕਿ ਤੇਰਾ ਗਾਣਾ ਬਹੁਤ ਵਧੀਆ ਚੱਲ, ਮਤਲਬ ਕੀ ਸੀ, ਬਸ ਸਿਰਫ ਰਿਕਾਰਡਿੰਗ ਤੱਕ ਮਤਲਬ ਸੀ, ਰਾਈਟ? ਦੈਟਸ ਇਟ, ਟਾਈਮ ਹੈਜ਼ ਚੇਂਜਡ ਸੋ ਮਚ, ਰਾਈਟ? ਉਹੀ ਮੈਂ ਹੁਣੇ ਟਾਈਮ ਦੀ ਗੱਲ ਕਰ ਰਹੀ ਸੀ ਜਦ ਤੁਸੀਂ ਦੱਸ ਰਹੇ ਸੀ ਕਿ ਪਤਾ ਨਹੀਂ ਸੀ ਜ਼ਿਆਦਾ। ਜਿਵੇਂ ਆਪਾਂ ਗੱਲ ਕੀਤੀ ਕਿ ਮੈਂ 5 ਸਾਲ ਬਾਅਦ ਇੰਡਸਟਰੀ ਚ ਆਈ ਤੇ ਤੁਸੀਂ ਵੀ, ਆਈ ਥਿੰਕ ਯੂ ਟੁੱਕ ਮੋਰ ਦੈਨ 10 ਈਅਰਸ, it's 14 years 14 years look at that yes. yeah to see 14 years the break latti right yeah. industry ne de vich bahut changes aaiya oh my god as an artist tusi changes kive feel kitiyan oh my god that was actually it was a shock to me mainu ta ohi purana hi main ta sochdi si ke record karo you know company nu ditta unna ne video shoot kita and they will look after you know jo bhi odi promotion aa sara kuch aa par mainu eh nahi si pata ke eh youtube da masla aa you know youtube da zamana aa gaya and you have to promote yourself yeah kise ne thonu promote nahi karna company ne ta jinne bhi chalo you know kite ads ptc te detiyan ya kise bhi channel te eh nahi mh1 or z or whatever jo bhi hai aur ਜਿਹੜੀ ਸਭ ਤੋਂ ਸ਼ੌਕਿੰਗ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਕਿ ਅੱਜ ਦਾ ਜਿਹੜਾ ਆਰਟਿਸਟ ਹੈ ਨਾ, ਆਰਟਿਸਟ ਹੈਜ਼ ਟੂ ਬੀ ਥਿਕ ਸਕਿਨ, ਕਿਉਂਕਿ ਸਾਡੇ ਜ਼ਮਾਨੇ 'ਚ ਇੱਕ ਸਟਾਰਡਮ ਸੀਗਾ ਜਿਹੜਾ ਅਸੀਂ ਹੰਡਾਇਆ, ਅੱਜ ਟੂਡੇ ਇਟਸ ਟੋਟਲੀ ਡਿਫਰੈਂਟ। ਜਦੋਂ ਆਈ ਵਾਜ਼ ਇਨ ਇੰਡੀਆ ਤੇ ਉਦੋਂ ਮੇਰੇ ਉੱਥੇ ਕੋਈ ਕੰਮ ਚੱਲ ਰਿਹਾ ਸੀਗਾ ਮੇਰਾ, ਤੇ ਮੈਨੂੰ ਮੈਸੇਜ ਆਇਆ ਕਿ ਜੀ ਤੁਹਾਡਾ ਗਾਣਾ ਰਿਲੀਜ਼ ਹੋ ਗਿਆ ਯੂਟਿਊਬ ਤੇ। ਮੈਂ ਘਰ ਚ ਐਂਟਰ ਕਰ ਰਹੀ ਹਾਂ, ਮੈਂ ਕਿਹਾ ਉਹ ਰੀਲੀ ਯੂਟਿਊਬ ਤੇ ਹੋ ਗਿਆ। ਜਿਉਂ ਹੀ ਮੈਂ ਯੂਟਿਊਬ ਖੋਲੀ, ਉੱਥੇ ਬਹੁਤ ਸਾਰੇ ਮੈਸੇਜਿਸ ਸੀਗੇ, ਉਹਨਾਂ ਚ ਬਹੁਤ ਸਾਰੇ ਮੈਸੇਜਿਸ ਦੇ ਵਰ ਨੈਗੇਟਿਵ ਟੂ, ਰਾਈਟ? ਐਂਡ ਆਈ ਵਾਜ ਲਾਈਕ, ਮੇਰਾ ਤਾਂ ਮੂੰਹ ਲਾਲ ਹੋ ਗਿਆ ਉਹ ਦੇਖ ਕੇ ਸਾਰਾ ਕੁਛ। ਮੈਂ ਕਿਹਾ ਓ ਮਾਈ ਗੋਡ, ਵਟ ਇਜ਼ ਦਿਸ? ਸੋ ਦੈਨ ਆਈ ਕਾਲਡ ਦ ਕੰਪਨੀ, ਮੈਂ ਕਿਹਾ ਵਟ, ਕਹਿੰਦੇ ਕਿ ਮੈਮ ਇਹ ਤਾਂ ਕੁਛ ਵੀ ਨਹੀਂ ਆ। ਮੈਂ ਕਿਹਾ ਕਿਉਂਕਿ ਅਸੀਂ ਇਹਦੇ ਯੂਜ਼ ਟੂ ਨਹੀਂ ਆ, ਇਹ ਸਾਰਾ ਕੁਛ ਸੁਣਨ ਦੇ, ਹਨਾ, ਰਾਈਟ? ਸੋ ਹੌਲੀ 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 ਇਟ ਟੁੱਕ ਸਮ ਟਾਈਮ ਉਸ ਅੱਜ ਦੇ ਟਾਈਮ ਨੂੰ ਅਡੋਪਟ ਕਰਨ ਲਈ, ਕਿਉਂਕਿ ਸਾਡਾ ਟਾਈਮ ਵਾਜ਼ ਕੰਪਲੀਟਲੀ ਡਿਫਰੈਂਟ। 3-4 ਸਾਲ ਚ, 2 ਸਾਲ ਚ, 3 ਸਾਲ ਚ ਇੱਕ ਐਲਬਮ ਆਉਂਦੀ ਸੀ, ਉਹਦੇ ਤੇ ਮਿਹਨਤ ਕਰਦੇ ਸੀ। ਹੁਣ ਤਾਂ ਯੂ ਨੋ ਇੱਕ ਸਿੰਗਲ ਟਰੈਕ ਦਾ ਜ਼ਮਾਨਾ ਆ ਗਿਆ। ਐਵਰੀ ਉਦੋਂ ਸੀਗਾ ਕਿ ਸਾਰੇ ਜਣੇ, ਇੱਕ ਹੋਰ ਮੈਂ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗੀ ਕਿ ਉਹਨਾਂ ਸਭ ਤੋਂ ਪਹਿਲੀ ਜਿਹੜੀ ਮੇਰੀ ਰਿਕਾਰਡਿੰਗ ਸੀ ਨਾ, 1 ਟਰੈਕ ਰਿਕਾਰਡਿੰਗ ਸੀ। ਅੱਛਾ, ਕਿ ਉਹਦੇ ਤੇ ਮਿਊਜ਼ੀਸ਼ੀਅਨਸ ਵੀ ਸਾਰੇ ਬੈਠੇ ਆ, ਰਾਈਟ? ਸਿੰਗਰ ਵੀ ਨੇ, ਐਂਡ 50 ਮਿਊਜ਼ੀਸ਼ੀਅਨਸ ਨੇ ਸੀ। ਕਿਸੇ ਇੱਕ ਤੋਂ ਗਲਤੀ ਹੋ ਗਈ, ਦੁਬਾਰਾ ਤੋਂ ਸ਼ੁਰੂ ਕਰੋ, ਰਾਈਟ? ਐਂਡ ਇਟ ਵਾਜ਼ ਸ਼ਾਮ ਤੱਕ, ਜਦੋਂ ਤੱਕ ਗਾਣਾ ਰਿਕਾਰਡ ਹੁੰਦਾ ਸੀ, ਤੁਹਾਡੇ ਚੋਂ ਰਚ ਜਾਂਦਾ ਸੀ, ਐਂਡ ਰਾਈਟ? ਐਂਡ
ਸੋ ਤੁਸੀਂ ਇੰਜੋਏ ਕਰਦੇ ਸੀ, ਗਾਣੇ 'ਚ ਫੀਲ ਆਉਂਦਾ ਸੀ, ਬਟ ਟੁਡੇ ਇਟਸ ਕੰਪਲੀਟਲੀ ਡਿਫਰੈਂਟ ਆ। ਢੋਲਕ ਵਾਲੇ ਨੇ ਢੋਲਕ ਵਜਾ ਕੇ ਚਲ ਜਾਣੀ, ਯੂ ਨੋ ਹਾਰਮੋਨੀਅਮ ਵਾਲੇ ਨੇ ਹਾਰਮੋਨੀਅਮ, ਕੀਬੋਰਡ ਜੋ ਵੀ, ਤੂੰਬੀ ਉਹਦੇ 'ਚ, ਗਿਟਾਰ ਜੋ ਵੀ ਹੈਗਾ ਆਪਣਾ ਆਪਣਾ ਪਲੇ ਕਰਕੇ ਸਿੰਗਰ ਨੇ ਆਪਣਾ ਕੇ। ਹੁਣ ਤਾਂ ਇੱਕ ਇੱਕ ਲਾਈਨ ਗਾ ਕੇ ਯੂ ਨੋ ਯੂ ਡੋਂਟ ਹੈਵ ਟੂ ਐਡਿਟ ਕਰ ਸਕਦੇ ਯਾ ਐਡਿਟ ਕਰ ਸਕਦੇ ਆ। ਯਾ ਸੋ ਕੰਪਲੀਟਲੀ ਕੰਪਲੀਟਲੀ ਡਿਫਰੈਂਟ ਟਾਈਮਸ, ਔਰ ਇਹਨਾਂ 'ਚ ਐਡਜਸਟ ਕਰਨਾ ਹਲੇ ਵੀ ਮੈਨੂੰ ਔਖਾ ਲੱਗ ਰਿਹਾ ਬਹੁਤ, ਬਟ ਸਮ ਹਾਓ ਮੈਂ ਕਿਤੇ ਨਾ ਕਿਤੇ ਪਹੁੰਚ ਗਈ ਲੱਗੇ। ਰਾਈਟ ਰਾਈਟ, ਨੋ ਨੋ, ਆਈ ਮੀਨ ਯੂ ਨੋ ਪੀਪਲ ਵਰ ਵੇਟਿੰਗ ਫਾਰ ਯੂ ਵੈਨ ਯੂ ਕੇਮ ਬੈਕ ਵਿਦ ਯੋਰ ਰਿਵਾਈਵਲ, ਤੇ ਇਟ ਵਾਜ਼ ਅਮੇਜ਼ਿੰਗ, ਇਟ ਵਾਜ਼ ਵੈਰੀ ਸਵੀਟ ਬਰੀਜ਼ ਅਰਾਊਂਡ। ਥੈਂਕ ਯੂ ਸ਼ਿਖਾ, ਕਿਉਂਕਿ ਇੱਦਾਂ ਨਾ ਕਿ ਕਈ ਜਿਹੜੇ ਮੇਰੇ ਅਨਕੰਡੀਸ਼ਨਲ ਫੈਨਸ ਨੇ ਉਹ ਅੱਜ ਵੀ ਦੇ ਆਰ ਸੈਂਡਿੰਗ ਮੀ ਸੋ ਮੈਨੀ ਮੈਸੇਜਸ ਕਿ ਮੈਮ ਕੁਛ ਕਰੋ ਕੁਛ ਕਰੋ ਕੁਛ ਕਰੋ, ਪਰ ਸਾਨੂੰ ਹੁੰਦਾ ਕਿ ਹੁਣ ਯੰਗਸਟਰਸ ਨੇ ਵਧੀਆ ਕੰਮ ਕਰ ਰਹੇ ਨੇ, ਯੂ ਨੋ ਵਿੱਚੋਂ ਚਲੋ ਠੀਕ ਆ, ਜਦੋਂ ਕਿਤੇ ਉਬਾਲ ਉੱਠਦਾ ਥੋੜਾ ਬਹੁਤ ਕਰ ਲਈਦਾ। ਐਂਡ ਆਈ ਡਿਡ ਆਪਣਾ ਧਾਰਮਿਕ ਗਾਣਾ ਵੀ ਕੀਤਾ ਸੀ, ਕਿਉਂਕਿ ਮੇਰੇ ਥਰੂ ਆਊਟ ਦਾ ਕਰੀਅਰ ਮੈਂ ਕੋਈ ਰਿਲੀਜੀਅਸ ਸੌਂਗ ਨਹੀਂ ਸੀ ਕੀਤਾ, ਆਈ ਵਾਂਟਿਡ ਟੂ, ਪਰ ਜਿਹੜੀਆਂ ਚੀਜ਼ਾਂ ਮੈਂ ਉਦੋਂ ਕਰਨਾ ਚਾਹੁੰਦੀ ਸੀ ਨਹੀਂ ਕਰ ਪਾਈ, ਕਿਉਂਕਿ ਇਨ ਦੋਸ ਡੇਜ਼ ਐਵਰੀਥਿੰਗ ਵਾਸ ਕਮਰਸ਼ੀਅਲ। ਯੈਸ, ਸੋ ਹੁਣ ਮੈਂ ਪਿੱਛੇ ਜੇ ਕੀਤਾ ਸੀਗਾ ਗੀਤ ਇੱਕ ਜਾਗੋ ਆਈ ਆ, ਐਂਡ ਉਹ ਜਾਗੋ ਆਈ ਵਾਂਟਿਡ ਟੂ ਡੂ ਸਮਥਿੰਗ ਕਿ ਜਿਹੜਾ ਟ੍ਰੈਡੀਸ਼ਨਲ ਜਿਹਾ ਹੋਵੇ, ਐਂਡ ਦੈਨ ਧਾਰਮਿਕ ਸੌਂਗ ਕਰਨਾ ਸੀ। ਸੋ ਹੁਣ ਜਿਹੜਾ ਕੁਛ ਮੈਨੂੰ ਲੱਗਦਾ ਸੀ ਕਿ ਮੈਂ ਉਦੋਂ ਮਿਸ ਕੀਤਾ, ਉਹ ਹੁਣ ਆਮ ਟ੍ਰਾਇੰਗ ਟੂ ਉਹ ਜਿਹੜਾ ਹੈ ਕੈਚ ਅਪ ਵਿਦ ਦੈਟ, ਯੂ ਆਰ ਜਸਟ ਟ੍ਰਾਇੰਗ ਟੂ ਕੈਚਿੰਗ ਅਪ ਵਿਦ ਦੈਟ। ਰਾਈਟ ਰਾਈਟ, ਮੈਨੂੰ ਲੱਗਦਾ ਹੈ ਕਿ ਆ ਇੱਕ ਨਾ ਆਪਣੀ ਲਾਈਫ ਦੇ ਵਿੱਚ ਵੀ ਇੱਕ ਫੇਜ਼ ਆਉਂਦਾ ਹੈ ਕਿ ਜਦੋਂ ਹੋੜ ਕਿਸੇ ਚੀਜ਼ ਦੀ ਨਹੀਂ ਹੁੰਦੀ, ਹੁਣ ਤੁਹਾਡੇ ਵਾਸਤੇ ਨੰਬਰ 1 ਨੰਬਰ 2 ਦੀ ਕੋਈ ਰੇਸ ਨਹੀਂ ਹੈ। ਸੋ ਯਾ, ਸੋ ਨਾਓ ਯੂ ਆਰ ਯੋਰ ਨੰਬਰ 1, ਯੂ ਆਰ ਯੋਰ ਨੰਬਰ 2, ਤੁਸੀਂ ਆਪਣੇ ਆਪ ਨੂੰ ਨੰਬਰ ਦੇਣਾ ਹੈ ਕਿ ਓ ਯੈਸ ਦਿਸ ਇਜ਼ ਬੈਟਰ, ਦਿਸ ਇਜ਼ ਨਾਟ ਗੁੱਡ, ਰਾਈਟ? ਸੋ ਆਈ ਥਿੰਕ ਦਿਸ ਇਜ਼ ਮੱਚ ਬੈਟਰ, ਯੂ ਕੈਨ ਗਿਵ ਕੁਆਲਿਟੀ ਟੂ ਯੋਰ ਲਿਸਨਰਸ, ਟੂ ਯੋਰ ਫੈਨਸ ਇਨ ਦੈਟ ਵੇ। And secondly, you can do what you want to do, yes, not what the company wants or, you know, jo chal reha, oh to bilkul hat ke, jo thoda dil karda, tusi oh karo, kyunki ede ch hun kise naal koi competition ta hai nahi, right. You just, I'm doing it for my own satisfaction, yes, for my own self. Yeah, for your own self. Yes. ਆ ਇੱਕ ਬਹੁਤ ਬਹੁਤ ਵੱਡੀ ਚੀਜ਼ ਹੁੰਦੀ ਹੈ, ਕਿਉਂਕਿ ਆ ਚੀਜ਼ ਉਦੋਂ ਹੁੰਦੀ ਹੈ ਜਦ ਤੁਸੀਂ ਉਹ ਲਾਈਨ ਨੂੰ ਬ੍ਰੇਕ ਕਰ ਦਿੰਦੇ, ਯੂ ਆਰ ਨਾਟ ਇਨ ਅ ਕਿਊ ਐਨੀਮੋਰ, ਜਿਹੜੀ ਰੈਟ ਰੇਸ ਆ ਖਤਮ ਹੋ ਗਈ। ਹਾਂ, ਯੈਸ, ਯਾ, ਤੁਸੀਂ ਕਿਸੇ ਦੌੜ ਚ ਨਹੀਂ ਹੋ, ਕੋਈ ਕੁਝ, ਹਾਂ, ਤੁਹਾਡਾ ਦਿਲ ਕਰਦਾ ਯੂ ਡੂ ਇਟ, ਤੁਹਾਡਾ ਨਹੀਂ ਦਿਲ ਕਰਦਾ ਯੂ ਡੋਨਟ ਡੂ ਇਟ। ਯੈਸ, ਦੈਟਸ, ਯੂ ਨੋ, ਦੈਟਸ ਦ ਬਿਊਟੀਫੁਲ ਥਿੰਗ, ਦੈਟਸ ਦ, ਕਿਉਂਕਿ ਉਦੋਂ ਕੋਈ ਪ੍ਰੈਸ਼ਰ ਨਹੀਂ ਹੈ, ਐਂਡ ਯੂ ਆਰ ਜਸਟ ਪ੍ਰੋਡਿਊਸਿੰਗ ਦ ਬੈਸਟ ਆਫ ਯੂਰ ਸੈਲਫ, ਪ੍ਰੈਜ਼ੈਂਟਿੰਗ ਦ ਬੈਸਟ ਆਫ ਯੂਰ ਸੈਲਫ। ਐਗਜ਼ੈਕਟਲੀ। ਇੱਕ ਹੋਰ ਮੈਂ ਸੋਚ ਰਹੀ ਸੀ ਕਿ ਆਪਣੇ ਜਿਹੜੇ ਪੰਜਾਬੀ ਆਰਟਿਸਟ ਹੁੰਦੇ ਆ ਉਹ ਹਰ ਗੱਲ ਦੇ ਉੱਪਰ ਗੀਤ ਕੱਢ ਲੈਂਦੇ ਆ। ਜਦ ਕਰੋਨਾ ਵਾਲਾ ਚੱਕਰ ਪਿਆ ਤੇ ਉਹਨਾਂ ਦਿਨਾਂ 'ਚ ਪੰਜਾਬ ਤੋਂ ਬੜੇ ਸਿੰਗਰ ਉੱਠੇ ਤੇ ਉਹਨਾਂ ਨੇ ਕਰੋਨਾ ਦੇ ਬੜੇ ਗਾਣੇ ਬਣਾਏ ਕਿ ਕਰੋਨਾ ਜਾ ਜਾਂ ਕਰੋਨਾ ਮੇਰੇ ਯਾਰ ਨੂੰ ਲੱਗ ਜੇ, ਫਲਾਨਾ ਹੋ ਜੇ। ਤੁਸੀਂ ਕੋਈ ਇਹੋ ਜਿਹਾ ਐਕਸਪੈਰੀਮੈਂਟ ਕੀਤਾ? ਚੰਗਾ ਮਾੜਾ ਵਕਤ ਆਉਂਦਾ ਰਹੇ, ਪਰ ਜਿਹੜਾ ਮਾੜਾ ਵਕਤ ਆ ਉਹ ਜਦੋਂ ਖਤਮ ਹੋਵੇ ਐਟਲੀਸਟ ਇਹ ਨਾ ਹੋਵੇ ਕਿ ਅਸੀਂ ਬਹੁਤ ਕੁਛ ਉਹਦੇ ਚ ਲੂਜ਼ ਕਰਤਾ। ਰਾਈਟ, ਉਹਨੂੰ ਚਲੋ ਔਖੇ ਸੌਖੇ ਹੋ ਕੇ ਟਾਈਮ ਨਿਕਲ ਜਾਵੇ। ਬਸ ਅਰਦਾਸ ਕੀਤੀ ਸਾਰਿਆਂ ਲਈ, ਸਾਰਿਆਂ ਦੀ ਤੰਦਰੁਸਤੀ ਲਈ, ਪਰਿਵਾਰ ਦੀ, ਆਪਣੇ ਫੈਨਸ ਦੀ, ਦੁਨੀਆ ਦੀ, ਜਿਹੜੇ ਲੋਕ ਸਟਰਗਲ ਕਰ ਰਹੇ ਸੀ, ਜਿਹਨਾਂ ਨੂੰ ਕਰੋਨਾ ਵੀ ਹੋ ਗਿਆ ਸੀ, ਕਿ ਰੱਬਾ ਇਹਨਾਂ ਇਹਨਾਂ ਦੀ ਮਦਦ ਕਰੀ, ਇਹਨਾਂ ਦੇ ਅੰਗ ਸੰਗ ਸਹਾਈ ਰਹੀ। ਰਾਈਟ ਰਾਈਟ, ਹੁਣ ਤੁਸੀਂ ਕੋਈ ਅਰਦਾਸ ਦੀ ਗੱਲ ਕੀਤੀ ਹੈ ਤੇ ਕੋਈ, ਤੁਸੀਂ ਕਹਿ ਰਹੇ ਕਿ ਤੁਸੀਂ ਧਾਰਮਿਕ ਸੌਂਗ ਵੀ ਰਿਲੀਜ਼ ਕੀਤਾ, ਤੇ ਹੁਣ ਤੁਸੀਂ ਦੱਸੋ ਤੁਸੀਂ ਜਾਗੋ ਸੁਣਾਉਣਾ ਚਾਹੁੰਦੇ ਹੋ ਕਿ ਤੁਸੀਂ ਸਾਨੂੰ
रिलीजियस सॉन्ग सुनाना चाहते हो, क्योंकि हजे इंटरव्यू खत्म नहीं हो, मैं तुम जान लगे तुहाडे तो एक गीत होर सुनना है। हाँ जी, क्योंकि देखो आपां हुण इंटरव्यू कर रहे हैं ते आ दिन भी जिहड़े चल रहे ने शहीदी अपने साहबजादियां दी शहीदी दे, हाँ जी, दिन चल रहे ने, सो उहनां ते ही मैं इह धार्मिक गीत कीता सीगा, सो उहदे ही मैं साहबजादियां दी याद दे विच ही मैं उहदियां दो लाइनां जरूर डेफिनेटली बिल्कुल लाइक दिस। ना ही किसे सेरे बने ना ही गाया कोड़ियां, ना ही किसे सेरे बने ना ही गाया कोड़ियां, तोड़ दिता लाला बना के माए जोड़िया, बना के माए जोड़िया, ना ही किसे सेरे बने ना ही गाया कोड़िया। बहुत अच्छे, बहुत अच्छे, बहुत अच्छे। मैं हुण देख रही सी कि तुसी तुहाडी फेसबुक दी प्रोफाइल भी ते ऑलसो तुहाडी मैं पोस्ट भी देखदी हां, तुसी जिहड़ा किसान प्रोटेस्ट चल रहे है, फार्मर्स प्रोटेस्ट चल रहे है, तुसी उहदे नाल भी जुड़े हुए हो जी। की कहना तुहाडा? वैसे मैं सोचिया सी मैं उहदी गल नहीं करनी पर क्योंकि असी उस जमीन दे नाल जुड़े हुए हैं, हो ही नहीं सकदा कि गल ना कीती जावे। देखो असी असी भावें पंजाब च नहीं रहिंदे पर पंजाब तां साडे च रहिंदा ना, बिल्कुल। सो इह इक किसान होण दे नाते जिहड़ा किसानां दा दुख दर्द आ उह कई वारी तुसी बिलीव नहीं करना कि इन्ना दुख हुंदा जदों फेसबुक ते या ट्विटर ते या इंस्टाग्राम ते मैं पिक्चर्स देखदी हां कि साडे बुजुर्ग यू नो किदां उह बैठे ने इन्नी ठंड च। इस सरकार नूं इस लोहड़े दा ककर पै रहा, इस सरकार नूं थोड़ा जिहा भी तरस नहीं आ रहा, नाले ओ केड़ा कोई आउट ऑफ द वे जाके कुछ मांग रहे ने, अपना हक मंगना की गुनाह हो गया, एंड स्पेशली अपनी सरकार तो जिन्हां नूं वोटां पा के जिताया, जिन्हां नूं वोटां पा के असीं चुणिया। सरकार एक मां बाप दी तरह हुंदी है, बिल्कुल सरकार दा फर्ज बनदा है कि साडी ओह लुक आफ्टर करन। हुण देखो तुसीं इत्थे अपने कैनेडा च पेंडेमिक आया, अपने प्राइम मिनिस्टर साहब ने उन्होंने खजाने खोलते बिल्कुल कि कोई भुखा ना मरे, सारे कंफर्टेबल हैं, जिन्ना के कर सकते सी उन्होंने कीता। और इत्थे ता ह्यूमन राइट्स दी डेमोक्रेसी दी शरेआम तो जियां उड़ाई जा रही हैं, बिल्कुल एक केड़ी डेमोक्रेसी हुई, बिल्कुल बिल्कुल। सो बड़ी बड़ा दिल करदा कि यू नो कट्ठे होके सारे उत्थे पहुंचे, और मेरिया दुआवां आ उन्हां किसानां नाल, ओ बुजुर्ग जिहड़े अज दिल्ली दे बॉर्डर ते बैठे ने, वाहिगुरु उन्हां नूं तंदरुस्तियां दवे, और उन्हां नूं डेफिनेटली देखो असीं कदे गलत कुछ कीता नहीं और गलत असीं कदे कुछ होण नहीं देना। असीं भावें किसान ते मजदूर दी गल आ पर पंजाब उहदे च मोहरी आ, पंजाब ने इह मुद्दा चुक्या सारिआं तों पहलां, पंजाब किथे किथे नहीं, पंजाब ने इस दुनिया इस मुल्क दी हैल्प कीती, भावें उह बॉर्डर ते लड़ाइयां हो रहीआं ने, भावें तुसी किते भी चले जो दुनिया ते सब तो पहला लंगर किदा चलदा, पंजाबियां दा चलदा। आ तुसी देखो हुण लंगर चलदा या इवन नहीं दी इवन यूरोप दे विच देखो जेड़े ओह उत्थे फेरी ड्राइवर्स फसे होए ने ते उत्थे 2000 बंदे नूं फूड पहुंचाया गया, ते मैं देख रही सी कि उत्थे जेड़े गोरे सी ते उन्होंने पुछया कि प्राइस, ओह कहिंदे कि नहीं असीं पैसे नहीं लैंदे, ਹੱਠ ਧਰਮੀ ਸਰਕਾਰ ਦੇ ਕੰਨੀ ਕੁਛ ਗੱਲ ਪਵੇ ਤੇ ਕੁਛ ਰਸਤੇ ਖੁੱਲਣ ਸਾਰਿਆਂ ਵਾਸਤੇ, ਪਊਗੀ ਕਿਉਂਕਿ ਸਾਡੀਆਂ ਜਿਹੜੀਆਂ ਮਿਹਨਤਾਂ ਨੇ, ਸਾਡੇ ਜਿਹੜੇ ਸੈਕਰੀਫਾਈਸਿਸ ਕਰ ਰਹੇ ਨੇ ਸਾਡੇ ਕਿਸਾਨ ਭਰਾ, ਸਾਡੇ ਮਜ਼ਦੂਰ ਭਰਾ, ਇਵਨ ਲੇਡੀਜ਼ ਦੇਖੋ ਉੱਥੇ ਲੇਡੀਜ਼ ਬੈਠੀਆਂ, ਬੱਚੇ ਬੱਚੇ ਬੈਠੇ ਨੇ, ਓ ਮਾਈ ਗੋਡ, ਲੇਡੀਜ਼ ਬੱਚੇ ਬਜ਼ੁਰਗ ਔਰਤਾਂ, ਯੂ ਨੋ ਉੱਥੇ ਲੰਗਰ ਚੱਲਿਆ ਹੋਇਆ, ਆਈ ਮੀਨ ਵਾਹਿਗੁਰੂ ਦੀ ਬਹੁਤ
ਬਖਸ਼ਿਸ਼ ਆ ਸਾਡੇ ਤੇ ਔਰ ਏਦਾਂ ਹੀ ਰਹਿਣੀ ਆ ਔਰ ਇਹ ਥੋੜਾ ਕੋਈ ਗੱਲ ਨਹੀਂ ਵਕਤ ਥੋੜਾ ਜਿਹਾ ਔਖਾ ਹੈ ਪਰ ਨਿਕਲ ਜਾਣਾ ਹੈ ਪਰ ਜਿਵੇਂ ਕਹਿੰਦੇ ਨਾ ਕਿ ਬਲੈਸਿੰਗ ਇਨ ਡਿਸਗਾਈਜ਼ ਤੇ ਉਹ ਸੀਗਾ ਕਿ ਹਰਿਆਣੇ ਤੇ ਪੰਜਾਬ ਦਾ ਆਲਵੇਜ਼ ਰੌਲਾ ਪੈਂਦਾ ਸੀ ਤੇ ਹਰਿਆਣੇ ਤੇ ਪੰਜਾਬ ਵਾਲੇ ਬੈਠੇ ਸੀਗੇ ਇਕੱਠੇ ਹੋ ਗਏ ਸੀ ਤੇ ਉਹ ਕਹਿੰਦੇ ਕਿ ਫਿਰ ਪਾਣੀਆਂ ਦਾ ਕੀ ਰੌਲਾ ਕਹਿੰਦਾ ਕੋਈ ਪਾਣੀਆਂ ਦਾ ਰੌਲਾ ਨਹੀਂ ਅਸੀਂ ਅੱਡ ਨਹਿਰ ਕੱਢ ਦੇਣੀ ਹੈ ਉਹ ਬਾਅਦ ਚ ਅਸੀਂ ਹੱਲ ਕਰ ਲਾਂਗੇ ਉਹ ਸਾਡੇ ਘਰ ਦੀ ਗੱਲ ਹੈ ਸਾਰੇ ਦੇਸ਼ ਦੇ ਜਿਹੜੇ ਕਿਸਾਨ ਨੇ ਸਾਰੇ ਦੇਸ਼ ਦੇ ਜਿਹੜੇ ਮਜ਼ਦੂਰ ਨੇ ਇਕੱਠੇ ਹੋ ਗਏ ਤਾਂ ਕੋਈ ਰੰਗ ਲੈ ਕੇ ਆਉਣਗੇ ਜ਼ਰੂਰ ਜ਼ਰੂਰ ਹੁਣ ਤੁਸੀਂ ਮੈਂ ਫਿਰ ਬੈਕ ਆਉਂਦੀ ਹਾਂ ਕਿ ਆਪਣੇ ਜਿਹੜੀ ਗੱਲ ਚੱਲ ਰਹੀ ਸੀ ਮੈਂ ਅੱਜ ਦਾ ਜਿਹੜਾ ਇਹ ਟੌਪਿਕ ਰੱਖਿਆ ਨਾ ਵੈਸੇ ਤਾਂ ਦੇਖੋ ਇੰਨੇ ਸਾਲ ਪੂਰੇ 2020 ਦੇ ਵਿੱਚ ਮਾਰਚ 15th March ਤੋਂ ਲੈ ਕੇ ਸੋ ਫਾਰ ਅਸੀਂ ਘਰਾਂ ਦੇ ਵਿੱਚ ਬੰਦ ਲੋਕਡਾਊਨ ਸਿਚੁਏਸ਼ਨ ਦੇ ਵਿੱਚ ਈਵਨ ਕ੍ਰਿਸਮਿਸ ਵੀ ਉਸੇ ਸਿਚੁਏਸ਼ਨ 'ਚ ਕੀਤੀ ਮੈਨੂੰ ਨਹੀਂ ਪਤਾ ਵੈਨਕੂਵਰ ਇਸ ਟਾਈਮ ਕੀ ਸਿਚੁਏਸ਼ਨ ਹੈ ਬਟ ਕੈਲਗਰੀ ਦੇ ਵਿੱਚ ਲੋਕਡਾਊਨ ਅਗੇਨ ਬਿਜ਼ਨਸਿਸ ਬੰਦ ਹੈ ਅਤੇ ਪੂਰੀ ਸਿਚੁਏਸ਼ਨ ਯੂ ਨੋ we are in a very tight restrictions hagiyan ne no get togethers haanji haanji christmas parties yeah sade ghar vi koi nahi aa sakda assi vi kithe nahi ja sakde so yeah that's how it's going on and we are making best of it yeah so our time hai chal reha si par main socha ki aaj da jehda program hai thoda jena positivity ਤੇ ਲੈ ਕੇ ਜਾਇਆ ਜਾਵੇ ਕਿਉਂਕਿ ਆਹ ਤਾਂ ਸਾਰੇ ਕੁਛ ਸੁਣੀ ਜਾਂਦੇ ਆ ਜਿਹੜਾ ਮਰਜ਼ੀ ਚੈਨਲ ਓਪਨ ਕਰ ਲਓ ਜੋ ਮਰਜ਼ੀ ਦੇਖ ਲਓ ਇਟਸ ਹੈਪਨਿੰਗ ਲਾਈਕ ਦੈਟ ਤੁਸੀਂ ਉਹ 3.5 ਮਹੀਨੇ ਜਿਹੜਾ ਟੋਟਲ ਲੋਕਡਾਊਨ ਸੀ ਮਿਊਜ਼ਿਕ ਦੇ ਨਾਲ ਆਪਣੇ ਆਪ ਨੂੰ ਕਿਵੇਂ ਸਿੰਕ ਕੀਤਾ ਦੇਖੋ ਜਿਹੜਾ ਮਿਊਜ਼ਿਕ ਆ ਨਾ ਇਹ ਤੁਸੀਂ ਜਿੰਨੇ ਹਰ ਕਿਸਮ ਦਾ ਮਿਊਜ਼ਿਕ ਆ ਦੁਨੀਆਂ ਤੇ ਤੁਸੀਂ ਗਮ ਚੋਂ ਉਹਦੇ ਲਈ ਵੀ ਮਿਊਜ਼ਿਕ ਬਣਿਆ ਤੁਸੀਂ ਖੁਸ਼ ਹੋ ਤਾਂ ਵੀ ਮਿਊਜ਼ਿਕ ਬਣਿਆ ਤੁਸੀਂ ਸਪੈਸ਼ਲੀ ਆਪਣੇ ਪੰਜਾਬ 'ਚ ਕਹਿ ਲਓ ਆਪਣਾ ਜਿਹੜਾ ਕਲਚਰ ਆ ਇਹਦੇ 'ਚ ਤਾਂ ਕੋਈ ਪੂਰਾ ਹੋ ਜਾਂਦਾ ਯੂ ਨੋ ਉਹਦੇ ਲਈ ਵੀ ਮਿਊਜ਼ਿਕ ਵਿਆਹ ਲਈ ਮਿਊਜ਼ਿਕ ਆ ਅਫਸੋਸ ਤੇ ਬਰਥਡੇ ਤੇ ਨਵੇਂ ਸਾਲ ਤੇ ਸਾਡਾ ਪੰਜਾਬੀਆਂ ਦਾ ਬਹੁਤ ਗੂੜਾ ਰਿਸ਼ਤਾ ਮਿਊਜ਼ਿਕ ਦੇ ਨਾਲ ਕਿਉਂਕਿ ਕੋਈ ਵੀ ਫੰਕਸ਼ਨ ਆ ਕਿਸੇ ਵੀ ਤਰ੍ਹਾਂ ਦਾ ਫੰਕਸ਼ਨ ਆ ਉਹ ਜਦੋਂ ਤੱਕ ਉੱਥੇ ਮਿਊਜ਼ਿਕ ਨਾ ਹੋਵੇ ਉਦੋਂ ਤੱਕ ਉਹ ਪੂਰਾ ਨਹੀਂ ਹੁੰਦਾ ਸੋ ਡਿਊਰਿੰਗ ਦੀਸ ਡੇਜ਼ ਮੈਂ ਬਹੁਤ ਸਾਰਾ ਮੈਂ ਬਹੁਤ ਘੱਟ ਗਾਣੇ ਸੁਣਦੀ ਸੀ ਜਿਹੜੇ ਨਵੇਂ ਆਪਣੇ ਈਵਨ ਜਿਹੜਾ ਫਿਲਮ ਇੰਡਸਟਰੀ 'ਚ ਵੀ ਮਿਊਜ਼ਿਕ ਇੰਡਸਟਰੀ ਦੇ ਜਿਹੜੇ ਗਾਣੇ ਸੀ ਉਹ ਬਹੁਤ ਸਾਰੇ ਸੁਣੇ ਔਰ ਡਿਊਰਿੰਗ ਮਾਈ ਵਾਕਸ ਵੀ ਕਿਉਂਕਿ ਲੰਬੀਆਂ ਵਾਕਸ ਹੁੰਦੀਆਂ ਸੀ ਹੋਰ ਕੋਈ ਕੰਮ ਨਹੀਂ ਸੀਗਾ ਕਰਨ ਲਈ ਤਾਂ ਡਿਊਰਿੰਗ ਦੋਜ਼ ਵਾਕਸ ਵੀ ਮੇਰਾ ਇੰਨਾ ਕੁ ਰਿਆਜ਼ ਹੋਇਆ ਕਿ ਮੈਨੂੰ ਇਹ ਲੱਗਦਾ ਨਹੀਂ ਕਿ ਮੇਰਾ ਜਿਹੜਾ ਮੇਰੇ ਵੋਕਲ ਕੋਰਡਸ ਨੇ ਉਹ ਰੈਸਟਿੰਗ ਮੋਡ 'ਚ ਚਲੇ ਗਏ ਰਾਈਟ ਰਾਈਟ ਤੁਸੀਂ ਤਾਂ ਫੇਸਬੁੱਕ ਤੇ ਜ਼ਿਆਦਾ ਐਕਟਿਵ ਹੈ ਨਹੀਂ ਪਰ ਸੁਖਵੀਰ ਵੀਰ ਜੀ ਇਜ਼ ਕੁਆਈਟ ਐਕਟਿਵ ਤੇ ਉਹ ਤੁਹਾਡੀਆਂ ਝਲਕੀਆਂ ਝਲਕੀਆਂ ਸਾਨੂੰ ਦਿਖਾਉਂਦੇ ਰਹਿੰਦੇ ਹੁੰਦੇ ਸੀ ਉਹ ਉਹਨਾਂ ਦਾ ਹੀ ਇਜ਼ ਐਕਚੁਅਲੀ ਹੀ ਇਜ਼ ਵੈਰੀ ਸੋਸ਼ਲ ਐਂਡ ਐਕਟਿਵ ਰਾਈਟ ਰਾਈਟ ਮੈਂ ਆਮ ਵੈਰੀ ਹੋਮਲੀ ਐਂਡ ਯੂ ਨੋ ਥੋੜੀ ਜਿਹੀ ਅਲੂਫ ਜੀ ਹੈਗੀ ਆ ਸੋ ਦੈਟਸ ਹਾਊ ਆਈ ਬਟ ਹੀ ਇਜ਼ ਆਲਵੇਜ਼ ਸ਼ੋਇੰਗ ਅਸ ਯੋਰ ਦੈਟ ਸਾਈਡ ਜਿਹੜੀ ਤੁਸੀਂ ਲੁਕੋ ਕੇ ਰੱਖਦੇ ਸੀ ਯਾ ਤੇ ਇੱਕ ਗੱਲ ਹੋਰ ਪੁੱਛਣਾ ਚਾਹੁੰਦੀ ਆ ਵੈਸੇ ਤਾਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਸਿੰਗਰਸ ਬਹੁਤ ਆ ਰਹੇ ਨੇ ਚੰਗੇ ਘਰਾਂ ਦੇ ਵਧੀਆ ਚੰਗੇ ਪੜ੍ਹੇ ਲਿਖੇ ਈਵਨ ਜਿਵੇਂ ਦੀਪ ਢਿੱਲੋਂ ਅੱਜ ਕੱਲ੍ਹ ਜਿਹੜਾ ਫਾਰਮਰ ਪ੍ਰੋਟੈਸਟ ਵੇਲੇ ਵੀ ਕਾਫੀ ਅੱਗੇ ਆਇਆ ਹੋਇਆ ਹੀ ਇਜ਼ ਅ ਲੋਇਰ ਉਹਨਾਂ ਦੇ ਐਜ਼ ਅ ਪ੍ਰੋਫੈਸ਼ਨ ਇਹਨਾਂ ਸਾਰੇ ਸਿੰਗਰਸ ਦੇ ਵਿੱਚੋਂ ਇਟਸ ਵੈਰੀ ਡਿਫੀਕਲਟ ਕੁਸ਼ਚਨ ਟੂ ਆਸਕ ਤੇ ਤੁਹਾਨੂੰ ਕਿਹਦੀ ਗਾਇਕੀ ਪ੍ਰਭਾਵਿਤ ਕਰਦੀ ਹੈ ਮੈਨੂੰ ਆਈ ਨੋ ਇਟਸ ਡਿਫਿਕਲਟ ਐਂਡ ਆਈ ਐਮ ਨਾਟ ਪੁਟਿੰਗ ਯੂ ਇਨ ਦਾ ਹੌਟ ਸੀਟ ਔਰ ਮੈਂ ਬਹੁਤਾ ਐਕਟਿਵ ਵੀ ਹੈ ਨਹੀਂ ਮੈਨੂੰ ਬਹੁਤਾ ਪਤਾ ਵੀ ਨਹੀਂ ਆ ਕਿ ਕੌਣ ਕੌਣ ਸਿੰਗਰ ਆ ਰਿਹਾ ਕੌਣ ਕਿੱਦਾਂ ਕਿਹੋ ਜਿਹਾ ਹੈਗਾ ਪਰ ਮੈਨੂੰ ਜਿੱਦਾਂ ਬੀਇੰਗ ਅ ਫੀਮੇਲ ਮੈਨੂੰ ਜਦੋਂ ਕੋਈ ਫੀਮੇਲ ਆਉਂਦੀ ਆ ਨਾ ਇੰਡਸਟਰੀ 'ਚ ਤਾਂ ਮੈਨੂੰ ਬੜਾ ਚਾਅ ਚੜ੍ਹਦਾ ਹੈ ਮੇਰਾ ਦਿਲ ਕਰਦਾ ਹੁੰਦਾ ਕਿ ਵੀ ਮੈਂ ਦੇਖਾਂ
ਕਿ ਕਿਹੋ ਜਿਹੀ ਹੈ। ਸੋ ਉਹਨਾਂ ਚੋਂ ਮੈਨੂੰ ਵੈਸੇ ਸਾਰੀਆਂ ਅੱਛੀਆਂ ਆਇਆ, ਸਭ ਯੂ ਨੋ ਐਵਰੀਬਡੀ ਇਜ਼ ਟ੍ਰਾਇੰਗ ਦੇਅਰ ਬੈਸਟ ਐਂਡ ਆਈ ਐਡਮਾਇਰ ਐਵਰੀਬਡੀ ਐਂਡ ਦੇਅਰ ਵਰਕ, ਪਰ ਉਹਨਾਂ ਚੋਂ ਮੈਨੂੰ ਜਿਹੜੀ ਨਿਮਰਤ ਖਹਿਰਾ ਨਾ, ਸ਼ੀ ਇਜ਼ ਮਾਈ ਫੇਵਰੇਟ, ਓ ਮਾਈ ਗੋਡ ਸ਼ੀ ਇਜ਼ ਮਾਈ ਫੇਵਰੇਟ ਟੂ। ਮੈਨੂੰ ਉਹਦੇ ਗਾਣੇ ਪਤਾ ਹੋ ਸੁਣਾ ਨਾ ਸੁਣਾ, ਹਰ ਡਰੈਸਿੰਗ ਸੈਂਸ ਮੈਨੂੰ ਤੁਸੀਂ ਯਾਦ ਆਉਂਦੇ ਹੋ। Oh my God! Really? That's why I like her, because I see myself in her. Yeah, oh, oh, the hun tusi bol rahe si na, te mere mera mere zehen cha reya si ga ki da naam lenge, mine is Nimrat Khera, but je didi ne koi hor naam latta te main kahungi ki my favorite is Nimrat Khera. My God, yeah. Yes, so yeah. Badi elegant, bahut elegant bibi kudi hai, gondi vadiya, dress up vadiya hunda hai, ਕੋਈ ਉਹਦੇ ਚ ਬਨਾਵਟੀ ਪਾਣੀ ਹੈ। ਦੈਟ ਇਜ਼ ਵਨ ਥਿੰਗ ਆਈ ਰੀਅਲੀ ਲਾਈਕ ਅਬਾਊਟ ਹਰ। ਆਈ ਲਾਈਕ ਦੋਸ ਆਰਟਿਸਟ ਜਿਹੜੇ ਰੀਅਲ ਆਰਟਿਸਟ ਨੇ, ਉਹਨਾਂ ਚ ਕੋਈ ਬਨਾਵਟੀ ਪਾਣੀ ਕੁਛ ਬਣਾ ਕੇ ਨਹੀਂ ਦੇ ਰਹੇ, ਜੋ ਹੈ ਸੋ ਹੈ। ਰਾਈਟ ਯਾ, ਚਲੋ ਦੇਖੋ ਆਪਣੀ ਗੱਲਾਂ ਕਾਫੀ ਮਿਲ ਰਹੀ ਹੈ, ਕਾਫੀ ਮਿਲ ਰਹੀ ਯਾ। ਸੋ ਹੁਣ ਤੁਸੀਂ ਸਾਨੂੰ ਕੋਈ ਹੋਰ ਗੱਲ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ, ਕੋਈ ਕੋਈ ਇਸ ਟਾਈਮ ਦੇ ਦੌਰਾਨ ਕੋਈ ਇਹੋ ਜਿਹੀ ਗੱਲ ਹੋਈ ਹੋਵੇ ਜਿਹੜੀ ਤੁਸੀਂ ਆਪਣੇ ਫੈਨਸ ਨਾਲ ਸ਼ੇਅਰ ਕਰਨੀ ਚਾਹੁੰਦੇ ਹੋ? ਨਹੀਂ, ਕੋਈ ਖਾਸ ਗੱਲ ਨਹੀਂ, ਬਸ ਜ਼ਿੰਦਗੀ ਹੈ, ਜ਼ਿੰਦਗੀ ਚੱਲਦੀ ਰਹਿਣੀ ਹੈ। ਜ਼ਿੰਦਗੀ 'ਚ ਚੰਗੇ ਦਿਨ ਵੀ ਆਉਣੇ ਨੇ, ਜ਼ਿੰਦਗੀ 'ਚ ਮਾੜੇ ਦਿਨ ਵੀ ਆਉਣੇ ਨੇ। ਜਿੱਦਾਂ ਹੱਸ ਕੇ ਤੁਸੀਂ ਚੰਗੇ ਦਿਨ ਕੱਢਦੇ ਹੋ, ਉੱਦਾਂ ਹੀ ਹੱਸ ਕੇ ਮਾੜੇ ਦਿਨ ਕੱਢ ਲਓ। ਠੀਕ ਆ, ਔਖਾ ਜ਼ਰੂਰ ਇਨਸਾਨ ਨੂੰ ਹੁੰਦਾ ਆ, ਪਰ ਯੂ ਨੋ ਦੇਰ ਇਜ਼ ਲਾਈਟ ਐਂਡ ਆਫ ਦ ਟਨਲ। ਸੋ ਯੂ ਨੋ ਦੁਖੀ ਹੋ ਕੇ ਦੇਖੋ, ਵਕਤ ਤਾਂ ਕੱਢਣਾ ਹੀ ਕੱਢਣਾ ਆ। ਠੀਕ ਆ, ਚਾਹੇ ਤੁਸੀਂ ਉਹਨੂੰ ਹੱਸ ਕੇ ਕੱਢ ਲਓ, ਚਾਹੇ ਤੁਸੀਂ ਉਹਨੂੰ ਰੋ ਕੇ ਕੱਢ ਲਓ। ਜੇ ਤੁਸੀਂ ਹੱਸ ਕੇ ਆਪਣਿਆਂ ਨਾਲ ਮਿਲ ਵਰਤ ਕੇ ਚੰਗੇ ਤਰੀਕੇ ਨਾਲ ਉਹਨੂੰ ਪੋਜ਼ਿਟਿਵ ਸੋਚ ਕੇ ਅਗਰ ਕੱਢੋਗੇ ਤਾਂ ਥੋੜਾ ਜਿਹਾ ਸੌਖਾ ਨਿਕਲ ਜਾਂਦਾ ਬੁਰਾ ਵਕਤ ਵੀ। ਅਗਰ ਤੁਸੀਂ ਰੋਣਾ ਪਿੱਟਣਾ ਤਾਂ ਫਿਰ ਉਹ ਤਾਂ ਹੈ ਹੀ ਆ ਨਾ। ਸੋ ਮੇਰੀ ਮੈਂ ਇਹੀ ਚਾਹੁੰਦੀ ਹਾਂ ਕਿ ਠੀਕ ਆ, ਸਾਡੇ ਤੇ ਚੰਗੇ ਦਿਨ ਵੀ ਆਉਣੇ ਆ, ਮਾੜੇ ਦਿਨ ਵੀ ਆਉਣੇ ਆ, ਕੋਈ ਗੱਲ ਨਹੀਂ। ਜਿਹੋ ਜਿਹੇ ਵੀ ਹੈਗੇ, ਉੱਪਰ ਵਾਲੀ ਦੀ ਰਜ਼ਾ, ਉਹਦੀ ਰਜ਼ਾ ਚ ਰਹਿਣਾ। ਯਾ, ਚੰਗੇ ਦਿਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ, ਵੈਕਸੀਨ ਆ ਚੁੱਕਿਆ ਹੈ, ਤੇ ਈਵਨ ਕੈਨੇਡਾ ਦੇ ਵਿੱਚ ਤੇ ਬਾਕੀ ਹੋਰ ਕੰਟਰੀਜ਼ ਦੇ ਵਿੱਚ ਲੱਗਣਾ ਸ਼ੁਰੂ ਹੋ ਰਿਹਾ। ਉਹ ਵੀ ਅਪਰੂਵ ਹੋ ਗਈ ਹੈ, ਤੇ ਫਾਈਜ਼ਰ ਤਾਂ ਆਲਰੇਡੀ ਲੱਗ ਹੀ ਰਹੇ ਸੀਗੇ, ਤੇ ਸੋ ਯੈਸ ਵੀ ਕੈਨ ਸੀ ਦ ਲਾਈਟ। ਡੈਫੀਨੇਟਲੀ 2020 ਠੀਕ ਹੈ, ਇਟ ਵਾਸ ਅ ਬੈਡ ਈਅਰ, ਪਰ ਦੈਟਸ ਓਕੇ, ਥੋੜਾ ਜਿਹਾ ਕਈ ਲੈਸਨ ਲਰਨਿੰਗ। ਹਾਂਜੀ, ਇਟ ਵਾਸ ਰੀਅਲੀ ਅ ਲਰਨਿੰਗ ਈਅਰ ਫੋਰ ਐਵਰੀਵਨ, ਫੋਰ ਐਵਰੀਵਨ, ਐਵਰੀਵਨ। ਤੇ ਤੁਸੀਂ ਸਾਨੂੰ ਜਾਂਦੇ ਜਾਂਦੇ ਕੋਈ ਆਪਣਾ ਫੇਵਰੇਟ ਗੀਤ ਸੁਣਾਓ। ਫੇਵਰੇਟ ਤਾਂ ਮੈਂ ਉਹੀ, ਤੁਹਾਡੇ ਵਾਸਤੇ ਸਾਰੇ ਇੱਕੋ, ਸਾਰੇ ਹੀ ਫੇਵਰੇਟ ਹੋਣਗੇ, ਬਿਕਾਜ਼ ਯੂ ਵਰ ਆਲਵੇਜ਼ ਵੈਰੀ ਚੂਜ਼ੀ ਟੂ ਰਿਕਾਰਡ ਯੋਰ ਸੌਂਗਸ। ਤੇ ਕੋਈ ਵਧੀਆ ਜਿਹਾ ਗੀਤ ਸੁਣਾਓ। ਮੇਰਾ ਤਾਂ ਫੇਵਰੇਟ ਦੇਖੋ, ਅਕਸਰ ਜਿੰਨੇ ਮੇਰੇ ਗੀਤ ਸੁਪਰ ਹਿੱਟ ਹੋਏ ਨੇ ਉਹ ਸਾਰੇ ਜਿੱਦਾਂ ਪੈਪੀ ਭੰਗੜਾ ਗਿੱਧਾ ਸੌਂਗ ਜਿਹੜੇ ਨੇ ਉਹ, ਪਰ ਜਿਹੜੇ ਸੈਡ ਸੌਂਗਸ ਵੀ ਸੀ ਉਹਨਾਂ ਚੋਂ ਵੀ ਜਿੰਨੇ ਕੁ ਵੀ ਮੈਂ ਕੀਤੇ ਨੇ, ਜਿੱਦਾਂ ਕੱਲਿਆਂ ਬਹਿ ਬਹਿ ਕੇ ਰੋਣਾ ਰਾਤਾਂ ਨੂੰ ਭੁੱਲ ਗਿਆ ਸੋਣਾ, ਉਹ ਵੀ ਮੇਰੀ ਆਡੀਅੰਸ ਨੇ ਬਹੁਤ ਪਸੰਦ ਕੀਤਾ। ਪਰ ਕਿਉਂਕਿ ਇਹ ਜਿਹੜਾ ਪ੍ਰੋਗਰਾਮ ਆ ਨਵੇਂ ਸਾਲ ਤੇ ਜਾ ਰਿਹਾ, ਸੋ ਖੁਸ਼ੀਆਂ ਭਰਿਆ ਹੋਣਾ ਚਾਹੀਦਾ, ਨੋ ਸੈਡ ਸੌਂਗਸ। ਪੂਰੇ 2020 ਚ ਬਹੁਤ ਕੁਛ ਸੈਡ ਵੀ ਦੇਖਿਆ। ਸੋ ਆਈ ਥਿੰਕ ਜਿਹੜੀ ਮੇਰੀ ਆਡੀਅੰਸ ਆ, ਕਿਉਂਕਿ ਮੈਂ ਉਹੀ ਸੁਣਾਉਣਾ ਚਾਹੂੰਗੀ ਜੋ ਮੇਰੀ ਆਡੀਅੰਸ ਸੁਣਨਾ ਚਾਹੂੰਗੀ, ਔਰ ਮੈਨੂੰ ਪਤਾ ਕਿ ਮੇਰੀ ਆਡੀਅੰਸ ਕੀ ਲਾਈਕ ਕੀ ਸੁਣਨਾ ਚਾਹੁੰਦੀ ਹੈ। ਸਿਟੀ ਤੇ ਸਿਟੀ ਦੇ ਯੂ ਗੋ, ਕਿਉਂਕਿ ਮੈਨੂੰ ਪਤਾ ਕਿ ਜਦੋਂ ਮੈਂ ਸਟੇਜ ਸ਼ੋਜ਼ ਵੀ ਕਰਦੀ ਸੀ ਤਾਂ ਜਦੋਂ ਤੱਕ ਇੱਕ ਭਿੱਜ ਗਈ ਕੁੜਤੀ ਲਾਲ, ਜਦੋਂ ਮੇਰਾ ਲੱਕ ਹਿਲਦਾ ਸ਼ਹਿਰ ਲੁਧਿਆਣਾ, ਰੂੜਾ ਮੰਡੀ ਜਾਵੇ, ਡੰਡੀ ਉਹ ਡੰਡੀ ਜਾਵੇ, ਔਰ ਸਿਟੀ ਤੇ ਸਿਟੀ ਵੱਜੇ, ਜਦੋਂ ਤੱਕ ਮੈਂ ਆ ਚਾਰ ਪੰਜ ਗਾਣੇ ਨਹੀਂ ਗਾਉਣੇ, ਔਰ ਇੱਕ ਵਾਰੀ ਨੀ ਕਈ ਕਈ ਵਾਰੀ, ਉਦੋਂ ਤੱਕ ਮੈਨੂੰ ਸਟੇਜ ਤੋਂ ਉਤਰਨ ਨਹੀਂ ਸੀ ਦਿੰਦੇ ਹੁੰਦੇ। ਤੇ ਅਸੀਂ ਵੀ ਤੁਹਾਨੂੰ ਪੋਡਕਾਸਟ ਉਤਰਨ ਨੀ ਦੇਣਾ, ਤੇ ਸਿਟੀ ਤੇ ਸਿਟੀ ਹੋਈ ਜਾਵੇ। ਜ਼ਰੂਰ ਜੀ ਜ਼ਰੂਰ। ਤੁਹਾਨੂੰ ਸਿਟੀ ਵਜਾਉਣੀ ਆਉਂਦੀ ਆ? ਨਹੀਂ, ਆਈ ਕੰਮ ਨੀ ਆਉਂਦਾ, ਮੈਨੂੰ ਵੀ ਨੀ ਆਉਂਦੀ। ਓਕੇ, ਚਲੋ ਕੋਈ ਗੱਲ ਨੀ, ਆਪਾਂ ਐਕਟ ਕਰ ਲਾਂਗੇ। ਰਾਈਟ ਰਾਈਟ ਯਾ।
थोड़ा थोड़ा शर्मा कहनी शर्मा कहनी शर्मा कहनी शर्मा कहनी शर्मा कहनी शर्मा पैरा विच झांझर पा कहनी हाय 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 थोड़ा थोड़ा शर्मा के नी पैरों विच झांझर पा के नी हाय ना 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 हाय ना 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 कर दी नी मैं जद गिद्दे विच आई सीटी ते सीटी आ बैकग्राउंड सीटी ते सीटी वज्जी जद मैं झांझर छणकाई सीटी ते सीटी वज्जी जद मैं गिद्दे विच आई सीटी ते सीटी सीटी ते सीटी सीटी ते सीटी वज्जी हाय तुसी नाल बहुत बदमाश बंदे रखे हुए हैं जिन्हें सारे माड़े काम आंदे सारे माड़े काम आंदे सीटी हमारे लिए सीटी ने यार बहुत मजा आया दीदी तुहाडे नाल गलबात करके इट वाज अमेजिंग ਤੇ ਤੁਸੀਂ ਆਗਾਜ਼ ਦਾ ਰਿਵਾਈਵਲ ਵਿਦ ਦੀਪਸ਼ਿਖਾ ਬਰਾੜ ਦੇ ਨਾਲ ਅੱਜ ਦੁਨੀਆ ਦੇ ਸਾਰੇ ਕੋਨੇ ਤੇ ਲੋਕਾਂ ਨੂੰ ਨਿਊ ਈਅਰ ਦੀਆਂ ਵਧਾਈਆਂ ਤੁਸੀਂ ਦਿਓਗੇ ਥੈਂਕ ਯੂ ਸ਼ਿਖਾ ਥੈਂਕ ਯੂ ਸੋ ਮਚ ਔਰ ਮੈਂ ਜੋ ਵੀ ਜਿੰਨੇ ਵੀ ਇਹ ਪ੍ਰੋਗਰਾਮ ਦੇਖ ਰਹੇ ਨੇ ਉਹਨਾਂ ਲਈ ਵੀ ਜਿਹੜੇ ਨਹੀਂ ਵੀ ਦੇਖ ਰਹੇ ਉਹਨਾਂ ਲਈ ਵੀ ਅਰਦਾਸ ਕਰਦੀ ਹਾਂ ਕਿ ਜਿਹੜਾ ਨਵਾਂ ਸਾਲ ਆ ਰਿਹਾ ਸਾਡੇ ਸਾਰਿਆਂ ਲਈ ਬਹੁਤ ਹੀ ਵਧੀਆ ਖੁਸ਼ੀਆਂ ਭਰਿਆ ਹੋਵੇ ਤੰਦਰੁਸਤੀਆਂ ਵਾਲਾ ਹੋਵੇ ਇਕੋਨਮੀ ਆਪਣੀ ਬੈਟਰ ਹੋਵੇ ਯੂ ਨੋ ਸਾਰਾ ਪੋਜ਼ਿਟਿਵ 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 ਹੋਵੇ ਸੋ ਆਈ ਵਿਸ਼ ਐਵਰੀਬਾਡੀ ਅ ਵੈਰੀ ਵੈਰੀ ਹੈਪੀ ਨਿਊ ਈਅਰ ਥੈਂਕ ਯੂ ਦੀਦੀ ਵਿਸ਼ ਯੂ ਵੈਰੀ ਹੈਪੀ ਨਿਊ ਈਅਰ ਤੇ ਹੋਪਫੁਲੀ ਆਪਾਂ ਬਹੁਤ ਜਲਦੀ ਮਿਲਾਂਗੇ ਜਦੋਂ ਏਅਰ ਹਗਸ ਖਤਮ ਹੋ ਜਾਣਗੀਆਂ ਤੇ ਦਿਲ ਨਾਲ ਦਿਲ ਮਿਲਾ ਕੇ ਜ਼ੋਰ ਦੀ ਜੱਫੀ ਪਾਵਾਂਗੇ Thank you, Deepshika, and I wish you all the best for starting this podcast. Thanks a lot. Thank you. Okay, thank you. Bye. ਉਮੀਦ ਕਰਦੀ ਹਾਂ ਕਮਲਜੀਤ ਨੀਰੂ ਹੋਰਾਂ ਦੇ ਨਾਲ ਇਹ ਗੱਲਬਾਤ ਤੁਸੀਂ ਇੰਜੋਏ ਕੀਤੀ ਹੋਣੀ ਹੈ. See you next week with some new updates in Canada and the world. Stay safe and always trust the timing of your life and don't forget to like, subscribe and share.